ਤੇ ਹੁਣ ਉਹ ਦਿਆਲ ਮੈਂ ਜਾਣਾ ਤੇ ਪੈਸੇ ਲੈਣ ਤੇ ਉਹ ਬੱਚੇ ਵੀ ਮਜਬੂਰ ਕੀਤੀ ਖਲੇ ਤੇ ਪਾਕਿਸਤਾਨ ਕਾ ਮਤਲਬ ਕਿਆ ਲਾ ਇਲਾ ਇਲ ਅੱਲਾ ਵੋ ਮੈਨਾ ਚਾਚਾ ਜੀ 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 ਜਨਾਬ ਜਨਾਬ ਗਾਲੇ ਜੀ ਕੀ ਆਂਦਾ ਉਹਨਾਂ ਗਾਲ ਤੇਰੀ ਮੈਂ ਸੁਣੀ ਨਹੀਂ ਪੂਰੀ ਮੈਂ ਜੀ ਗੱਲ ਆਉਂਦਾ ਮੈਂ ਤੁਹਾਥੋਂ ਲੈਣੇ ਆਣ ਪੈਸੇ ਹਾਂ ਤੇ 14 ਅਗਸਤ ਦਾ ਦਿਨ ਆ ਆਜ਼ਾਦੀ ਦਾ ਅੱਛਾ ਤੇ ਉਹ ਬੱਚਿਆਂ ਵਾਸਤੇ ਕੋਈ ਤੂਤੀਆਂ ਨਗਾਰੇ ਝੰਡੀਆਂ ਝੁੰਡੀਆਂ ਇਹ ਉਹ ਚੀਜ਼ਾਂ ਲੈਣੀਆਂ ਬੱਚੇ ਹੀ ਮਜਬੂਰ ਕਰਦੇ ਹੋ ਜੀ ਉਹ ਚੀਜ਼ਾਂ ਵਾਸਤੇ ਤੁਹਾਡੇ ਹਾਲ ਪੈਸੇ ਆਣ ਜੀ ਤੇ ਉਸ ਵਾਸਤੇ ਮੈਂ ਤੁਮ ਜਨਾਬ ਜਾਊਗਾ ਮੇਰੀ ਗੱਲ ਸੁਣੋ ਬਈ ਉਮਰ ਵੀ ਵੱਡੇ ਹੋ ਅੱਛਾ ਤੇ ਸਿਆਣੇ ਵੀ ਹੋ ਅੱਛਾ ਬੱਚਿਆਂ ਨੂੰ ਵੀ ਸਮਝਾਓ ਠੀਕ ਹੈ ਜੀ ਕਿ ਜਿਹੜੀਆਂ ਤੂਤੀਆਂ ਵਾਜੇ ਲੈਣੇ ਜਾਂ ਖਰਚਾ ਕਰਨਾ ਜੀ ਹਾਂ ਇਹਦੇ ਚ ਇੱਕ ਤਾਂ ਵਕਤ ਦਾ ਜ਼ਿਆ ਠੀਕ ਹੈ ਦੂਆ ਪੈਸੇ ਜ਼ਾਇਆ ਕਰਨੇ ਜੀ ਹਾਂ ਤੀਜਾ ਜਿਹੜਾ ਉਹ ਕਰਦੇ ਹਨ ਤੂਤੀਆਂ ਵਾਜੇ ਵਗੈਂਦੇ ਹਨ ਜੀ ਹਾਂ ਘਰਾਂ ਦੇ ਵਿੱਚ ਵੱਡੇ ਸੁੱਤੇ ਹੁੰਦੇ ਹਨ ਬਿਮਾਰ ਸੁੱਤੇ ਹੁੰਦੇ ਨਾਲ ਬਿਮਾਰੀਆਂ ਢੇਰ ਸਾਰੀਆਂ ਢੇਰ ਸਾਰੀਆਂ ਕੋਈ ਬਲੱਡ ਪ੍ਰੈਸ਼ਰ ਦਾ ਮਰੀਜ਼ ਹੈ ਕੋਈ ਸ਼ੂਗਰ ਦਾ ਹੈ ਕੋਈ ਦਿਲ ਦਾ ਮਰੀਜ਼ ਹੈ ਐਵੇਂ ਗੱਲ ਉਹਨਾਂ ਨੂੰ ਜਿਹੜਾ ਬੇਚੈਨ ਕਰੋ ਨੇ ਐਵੇਂ ਗੱਲ ਨੀਂਦ ਚ ਉਠਾਵੋ ਨੇ ਜੀ ਹਾਂ ਉਹ ਕਿਹੜੀ ਬੈੜੀ ਗੱਲ ਹੈ ਗੱਲ ਤਾਂ ਬੈੜੀ ਹੈ ਦੂਜੀ ਗੱਲ ਹੈ ਮੇਰੀ ਸੁਣੋ ਜੀ ਇਹ ਮੁਲਕ ਜਿਹੜਾ ਅਸਾਂ ਲਿਆ ਨਾ ਜੀ ਹਾਂ ਇਸ ਤੇ ਕਈ ਕੁਰਬਾਨੀਆਂ ਠੀਕ ਸਾਡੇ ਅਬਾਓ ਅਜਦਾਦ ਜਿਹੜੇ ਨਾ ਜੀ ਹਾਂ ਯਕੀਨ ਕਰੋ ਟੱਬਰਾਂ ਦੇ ਟੱਬਰ ਹੀ ਕੋਈ ਨਾ ਨਾ ਆਏ ਠੀਕ ਹੈ ਕਿਸੇ ਦਾ ਕੋਈ ਇੱਕ ਜੀ ਬੱਚਿਆ ਕਿਸੇ ਦੇ 2 ਬੱਚੇ ਕਿਸੇ ਦੇ 3 ਠੀਕ ਹੈ ਜੀ ਕੋਈ ਨਹਿਰਾਂ ਚ ਕੂਦ ਗਿਆ ਜੀ ਹਾਂ ਤੇ ਜਿਹੜੀਆਂ ਦਿਨ ਨਾ ਇੱਜ਼ਤਦਾਰ ਔਰਤਾਂ ਜੀ ਹਾਂ ਉਹਨਾਂ ਛਲਾਂਗਾ ਲਾ ਦਿੱਤੀਆਂ ਵੱਡੇ ਵੱਡੇ ਜਿਹੜੇ ਕੂਏ ਨਹੀਂ ਬਣੇ ਹੁੰਦੇ ਜੀ ਹਾਂ ਜੀ ਹਾਂ ਉਹਨਾਂ ਦੇ ਵਿੱਚ ਠੀਕ ਹੋ ਗਿਆ ਤੇ ਕੁਝ ਐਸੇ ਲੋਕ ਆਣ ਕਿ ਉਹ ਦੱਸ ਦੇਣ ਕਿ ਉਸ ਵੇਲੇ ਉਹ ਆਂਦੇ ਹਨ ਗੋਲੀ ਨਹੀਂ ਮਾਰਨੀ ਠੀਕ ਹੋ ਗੋਲੀ ਜ਼ਾਇਆ ਕਰਨੀ ਹੈ ਤਲਵਾਰ ਨਾਲ ਨੰਨੀਆਂ ਗਰਦਨਾਂ ਲਾ ਦਿਓ ਐਡੇ ਜ਼ੁਲਮ ਹੋ ਜ਼ੁਲਮ ਹੋ ਐਡੇ ਜ਼ੁਲਮ ਹੋ ਅਜੇ ਬਾਲੇ ਨਹੀਂ ਹੁੰਦੇ ਜੀ ਹਾਂ ਜੀ ਬੱਚੇ ਜੀ ਹਾਂ ਜੀ ਪੀਰਾਂ ਵਾਂ ਇਹ ਗੱਲਾਂ ਕੋਈ ਸੁਣੀ ਹੋਈਆਂ ਉਹਨਾਂ ਨਾਲ ਔਰਤਾਂ ਦੇ ਪੇਟ ਚਾਕ ਕਰ ਦਿੰਦੇ ਓਏ ਹੋਏ ਤੇ ਸਾਨੂੰ ਹੁਣ ਇਸ ਟਾਈਮ ਯਕੀਨ ਕਰੋ ਜਿਹੜੇ ਵੀ ਕਿਤੇ ਪਰਦਾਦੇ ਦਾਦੇ ਜ਼ਿੰਦਾ ਨਾ ਜੀ ਹਾਂ ਉਹ ਅੱਜ ਵਾਲੇ ਦੇ ਆਪਣੇ ਬਿਰਾਵਾਂ ਨੂੰ ਜੀ ਹਾਂ ਆਪਣੀਆਂ ਬਹਿਣਾ ਨੂੰ ਯਾਦ ਕਰਕੇ ਰੋਂਦੇ ਇਸ ਦਿਹਾੜੇ ਨੂੰ ਦਿਹਾੜੇ ਨੂੰ ਉਹ ਵਕਤ ਉਹਨਾਂ ਤੇ ਆਇਆ ਵਕਤ ਜਿਹੜਾ ਹੈ ਨਾ ਉਹ ਨਹੀਂ ਭੁੱਲਦੇ ਨਹੀਂ ਭੁੱਲਦੇ ਤੇ ਸਾਨੂੰ ਉਹਨਾਂ ਦੀ ਕੁਰਬਾਨੀਆਂ ਨੂੰ ਅਗਰ ਜ਼ਿੰਦਾ ਰੱਖਣਾ ਜੀ ਹਾਂ ਸਾਨੂੰ ਇਸ ਮੁਲਕ ਲਈ ਕਰਦਾਰ ਅਦਾ ਕਰਨਾ ਜੀ ਹਾਂ ਤਰੱਕੀ ਦਾ ਰੋਲ ਅਦਾ ਕਰਨਾ ਠੀਕ ਹੋ ਗਿਆ ਆਪਣੀ ਕੌਮ ਨੂੰ ਆਪਣੇ ਬੱਚਿਆਂ ਨੂੰ ਦੱਸਣਾ ਤੂਤੀਆਂ ਵਾਜਿਆਂ ਤੇ ਜ਼ੋਰ ਨਾ ਦਿਓ ਠੀਕ ਹੋ ਗਿਆ ਵਨ ਵੀਲਿੰਗ ਕਰਦੇ ਹੋ ਸਕੂਟਰ ਦਾ ਪਹੀਆ ਚਾ ਲੈਣਾ ਸਮਝ ਆ ਗਈ ਜੀ ਕਈਆਂ ਜੁੜੀਆਂ ਉਜੜ ਗਈਆਂ ਜੀ ਹਾਂ ਮਾਵਾਂ ਦੇ ਲਾਲ ਜਿਹੜੇ ਨੂੰ ਅੱਲਾ ਨੂੰ ਪਿਆਰੇ ਹੋ ਗਏ ਜੀ ਹਾਂ ਤੇ ਸਮਝਾਓ ਬਾਕੀ ਇਹ ਤੁਸਾਂ ਮੁਲਕ ਤਾਂ ਲੈ ਲਿਆ ਪਾਕਿਸਤਾਨ ਕਾ ਮਤਲਬ ਕਿਆ ਲਾ ਇਲਾ ਇਲਾ ਜੀ ਹਾਂ ਜੀ ਬਣ ਕੇ ਰਹੇਗਾ ਪਾਕਿਸਤਾਨ ਪਾਕਿਸਤਾਨ ਲੈ ਕੇ ਰਹਿਣਗੇ ਪਾਕਿਸਤਾਨ ਜੀ ਹਾਂ ਗੋਰਿਆਂ ਕੋਲ ਤਾਂ ਲੈ ਲਿਆ ਲੈ ਲਿਆ ਸਾਨੂੰ ਆ ਚਾਹ ਹੀ ਬੱਚੀ ਹੈ ਐਵੇਂ ਗੱਲ ਹੈ ਉਹ ਵੀ ਬਹੁ ਔਖੀ ਬਹੁ ਔਖੀ ਹੈ ਜੀ ਆ ਪੱਤੀ ਮੁੱਕੀ ਹੋਈ ਹੈ ਤੇਰੀ ਦੂਏ ਦੇ ਜੀ ਹਾਂ ਜੀ ਮੁੱਕੀ ਅੱਜ ਤੋਂ ਪੱਤੀ ਲਈ ਆਜ ਪੱਤੀ ਲਈ ਹੁਣ ਜਿਹੜੀ ਤੋਂ ਪੱਤੀ ਲਈ ਹੈ ਦੂਏ ਦੇ 20 ਰੁਪਏ ਚੜੀ ਹੋਈ ਹੁਣ ਮਾ ਚੜੀ ਚੀਨੀ ਦਾ ਰੇਟ ਕਿੱਥੇ ਬਿਲਕੁਲ ਜੀ ਜਿਹੜੀ ਚੀਜ਼ ਅਸੀਂ ਖਾਂਦੇ ਪੀਂਦੇ ਆਂ ਇਸਾ ਸਦਨਾਂ ਦੀਆਂ ਮਿਲਾਂ ਜੀ ਆ ਜੀ ਚੀਨੀ ਦੀਆਂ ਉਨਾ ਦੀਆਂ ਪੱਤੀ ਉਨਾ ਮਗਾਈ ਤੇ ਬਹੁ ਆਂ ਜੀ ਗੋਸ਼ਤ ਖਾਣ ਵਾਲਾ ਬਰੈਲਾ ਤਾਂ ਕੋਨਾਂ ਦਾ ਜੀ ਐਵੇਂ ਗੱਲ ਪੈਸੇ ਵਧਾਈ ਜਾਂਦੇ ਨੇ ਕੀਮਤਾਂ ਚਾੜੀ ਜਾਂਦੇ ਚਾੜੀ ਜਾਂਦੇ ਸਾਡੇ ਤੇ ਸਾਹ ਵੀ ਮੁੱਲ ਦੇ ਮੁੱਲ ਦੇ ਨਹੀਂ ਸੰਤ ਸ਼ਾ ਲੱਭਦੇ ਕਰ ਆ ਕਰੋ ਨਫਲ ਅਦਾ ਕਰੋ ਸਜਦਾ ਜਿਹੜਾ ਉਹ ਅੱਲਾ ਅੱਗੇ ਕਰੋ ਸਰਬਾ ਸਜੂਦ ਹੋ ਕੇ ਠੀਕ ਹੈ ਖੈਰ ਮੰਗੋ ਔਰ ਐਸਾ ਲੀਡਰ ਮੰਗੋ ਜਿਹੜਾ ਇਸ ਮੁਲਕ ਦੀ ਤਕਦੀਰ ਬਦਲੇ ਐਵੇਂ ਗੱਲ ਜਿਹੜਾ ਪਾਕਿਸਤਾਨ ਦਾ ਅਸਲ ਮਤਲਬ ਆ ਨਾ ਜੀ ਜੀ ਉਹ ਮਤਲਬ ਐਸਾ ਲੀਡਰ ਲੈ ਆਓ ਜਿਹੜਾ ਵਾਕਿਆ ਹੀ ਵਾਅਦੇ ਕਰੇ ਐਵੇਂ ਗੱਲ ਸਵਾ ਦਿੱਤਾ 84 ਤਾਂ ਆਉਂਗੇ।
ਤੁਸੀਂ ਮੋ ਚਾਹ ਪੀਵੋ ਗੱਲ ਤਾਂ ਹੈ ਜੀ ਚਾਹ ਅਸੀਂ ਕੀ ਪੀਵੀਏ ਜੀ ਅੱਗੋਂ ਵੇਂਦੇ ਤਾਂ ਪਏ ਹਾਲਾਤ ਵਿੱਚ ਇਹ ਬੱਚਿਆਂ ਨੂੰ ਚਾਹ ਪੀਵੋ ਤੇ ਬੱਚਿਆਂ ਨੇ ਮੁਰ ਸਮਝਾਇਆ ਠੀਕ ਹੋ ਗਿਆ ਜੀ ਮੈਂ ਉਹਨਾਂ ਨੂੰ ਸਮਝਾਈਦਾ ਜੇ ਖਲੋ ਜਾ ਮਿੰਟ ਜੀ ਅਲੈਕੁਮ ਜੀ ਠੀਕ ਹੋ ਗਿਆ ਜੀ ਠੀਕ ਹੈ ਜੀ ਠੀਕ ਹੈ ਭਾਈ ਜੀ ਤੇ ਪੈਸੇ ਦੋ ਚੌਂਦਿਆਂ ਤੇ ਯਾਦ ਆ ਠੀਕ ਹੋ ਗਿਆ ਬੜੀ ਮਿਹਰਬਾਨੀ ਜਨਾਬ ਹੋਸੀ ਜੀ ਮੈਂ ਵਾਜੇ ਨਹੀਂ ਲੈਣੇ ਆ ਠੀਕ ਹੈ ਮੈਂ ਬੱਚਿਆਂ ਨੂੰ ਮਿਨਾ ਤਰਲਾ ਕਰੇਨਾ ਠੀਕ ਹੈ ਤੇ ਅੱਲਾ ਕਰੇ ਸਿੱਖ ਲੋ ਜਾ ਸਿੰਘ ਜੀ ਤੇ ਇਬਾਦਤ ਤੇ ਲੈਨੇ ਆ ਤੇ ਕੋਈ ਨਫਾ ਲਸੀ ਵੀ ਨਹੀਂ ਤਨੇ ਆ ਠੀਕ ਹੈ ਠੀਕ ਹੈ ਠੀਕ ਹੋ ਗਿਆ।